जी सत श्री अकाल साਰਿਆਂ ਨੂੰ। ਅੱਜ ਬਲੌਗ ਬਣਾ ਰਹੇ ਹਾਂ ਵੀਰੇ ਮੈਨੂਅਲ ਟਰਾਂਸਮਿਸ਼ਨ ਤੇ ਜੋ ਵੀਰੇ ਜਿਨ੍ਹਾਂ ਨੇ ਹਜੇ ਲਾਇਸੈਂਸ ਲਏ ਨੇ ਤੇ ਜੋ ਦੇਖ ਰਹੇ ਨੇ ਨਾ ਵੀ ਕਿਉਂਕਿ ਆਪਣਾ ਜਿਹੜਾ ਟੈਸਟ ਹੁੰਦਾ ਉਹ ਆਪਣਾ ਹਮੇਸ਼ਾ ਆਊਟ ਤੇ ਹੁੰਦਾ ਹੈ ਜ਼ਿਆਦਾਤਰ, ਤੇ ਕੈਲੀਗਰੀ ਵਾਲੀ ਸਾਈਡ ਹੁੰਦਾ ਹੈ ਉੱਥੇ ਮੈਨੂਅਲ, ਬਟ ਇੱਥੇ ਆਪਣੇ ਆਊਟ ਤੇ ਹੁੰਦਾ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਯਾਰ ਜੋਬਾਂ ਵਾਧੂ ਹੁੰਦੀਆਂ ਨੇ ਨੈੱਟ 'ਤੇ, ਬਟ ਉਹ ਚਾਹੁੰਦੇ ਨੇ ਵੀ ਤੁਹਾਨੂੰ ਮੈਨੂਅਲ ਆਉਣਾ ਚਾਹੀਦਾ ਹੁੰਦਾ। ਮੈਂ ਵੀ ਸ਼ੁਰੂ ਤੋਂ ਜਦੋਂ ਸਟਾਰਟ ਕੀਤਾ ਸੀ ਤੇ ਦੇਸੀਆਂ ਨੇ ਪਹਿਲਾਂ ਕੰਮ ਕਰਿਆ ਸੀ ਉੱਥੇ, ਬੜਾ ਔਖਾ ਹੋਇਆ ਸੀ ਯਾਰ ਨਾ, ਤੇ ਉਹ ਮੰਗਦੇ ਸੀ ਵੀ ਮੈਨੂਅਲ ਤੁਹਾਨੂੰ ਆਉਣਾ ਚਾਹੀਦਾ ਚਲਾਉਣਾ। ਚਲੋ ਉਹਨਾਂ ਨੇ ਹਫ਼ਤੇ ਟ੍ਰੇਨਿੰਗ ਦਿੱਤੀ, ਟ੍ਰੇਨਿੰਗ ਤਾਂ ਉਹਨਾਂ ਨੇ ਪੇਡ ਕਰਿਆ ਨਹੀਂ ਕੁਛ ਵੀ। ਸੋ ਮੈਂ ਇਹ ਕਹਿਣਾ ਵੀ ਹੈ ਨਾ ਯਾਰ, ਹੈ ਨਾ ਜੇ ਹੈਲਪ ਹੋ ਸਕੇ ਆਪਣੇ ਵੀਰ ਭਾਈਆਂ ਦੀ, ਜੇ ਵੀ ਆਪਾਂ ਦਿੱਕਤ ਜਿੰਨੀ ਆਪਾਂ ਨੇ ਕੱਟੀ ਆ ਵੀ ਕੋਈ ਹੋਰ ਨਾ ਉਹ 'ਚ ਜਾਵੇ, ਵੱਧ ਤੋਂ ਵੱਧ ਯਾਰ ਇਹ ਵੀਡੀਓ ਥਰੂ ਆਪਾਂ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ ਯਾਰ। ਫਸਟ ਬਲੌਗ ਹੈ ਆਪਣਾ, ਤੇ ਬਈ ਹੈ ਨਾ ਕਮੈਂਟਾਂ 'ਚ ਦੱਸ ਦੇਣਾ ਜੇ ਕੋਈ ਕਮੀ ਰਹੀ ਤਾਂ ਵੀ ਹੈ ਨਾ, ਠੀਕ ਹੈ, ਤੇ ਨਹੀਂ ਫਿਰ ਹੈ ਨਾ ਕੋਈ ਨਾ ਆਪਾਂ ਰਹਿਣ ਦਾਂਗੇ ਅੱਗੇ ਵਾਸਤੇ। ਸੋ ਵੀਰੇ ਬਾਹਲੀ ਗੱਲਾਂ ਨਹੀਂ ਕਰਦੇ ਗੇ, ਆਪਾਂ ਇੱਥੇ ਆਉਂਦੇ ਹਾਂ ਟਰਾਂਸਮਿਸ਼ਨ 'ਤੇ। ਦੇਖੋ 18 ਗੇਅਰ ਹੁੰਦੇ ਨੇ ਗਿਣ ਕੇ, 1 2 3 4, ਠੀਕ ਹੈ। ਆਈ ਫਿਰ 5 6 7 8, ਠੀਕ ਹੈ। ਗੇਅਰ ਟੋਟਲ 8 ਹੁੰਦੇ ਨੇ, ਠੀਕ ਹੈ। ਇੱਧਰ ਹੁੰਦਾ ਲੋ ਹਾਈ ਵਾਲਾ ਹੁੰਦਾ, ਠੀਕ ਹੈ। ਤੇ ਜਦੋਂ ਤੁਸੀਂ ਕੀ ਹੁੰਦਾ ਮਤਲਬ ਵੀ ਜਿਹੜੇ ਪਹਿਲੇ 4 ਗੇਅਰ ਨੇ ਉਹ ਪੈਂਦੇ ਨੇ ਨੋਰਮਲ, ਯਾਰ ਵੀਡੀਓ, ਹਾਂ ਪਹਿਲੇ 4 ਗੇਅਰ ਪੈਂਦੇ ਨੇ ਨੋਰਮਲ। ਸੋਨੇ ਕੀ ਕਰਨਾ, ਦੇਖੋ ਸੋਨੇ ਆਪਾਂ ਕੀ ਕਰਦੇ ਹੁੰਦੇ, ਆਪਾਂ ਨੂੰ ਪਹਿਲਾਂ ਆਪਾਂ ਨੂੰ ਐਂ ਹੁੰਦਾ ਵੀ ਯਾਰ ਹੈ ਨਾ ਫਸਟ ਗੇਅਰ ਪਾ ਲਿਆ, ਸੈਕਿੰਡ ਪਾ ਲਿਆ, ਥਰਡ ਫੋਰਥ ਪਾ ਲਿਆ, ਠੀਕ ਹੈ। ਆਪਾਂ ਇਹ ਚੀਜ਼ ਵੱਲ ਤਾਂ ਗੌਰ ਕਰ ਲੈਂਦੇ ਹਾਂ, ਆਪਾਂ ਆਹ ਚੀਜ਼ ਵੱਲ ਗੌਰ ਨਹੀਂ ਕਰਦੇ ਵੀ RPM ਕਿੰਨੀ ਰੱਖਣੀ ਆਪਾਂ ਨੇ। ਜਿਹੜੀ RPM ਹੁੰਦੀ ਹੈ ਤੁਹਾਡੀ, ਉਹ ਤੁਹਾਡੀ 10 ਤੋਂ 15 10 ਤੋਂ 13 ਦੇ ਵਿੱਚ ਹੋਣੀ ਚਾਹੀਦੀ, ਮਤਲਬ 1000 ਤੋਂ 1300 ਦੇ ਵਿੱਚ ਹੋਣੀ ਚਾਹੀਦੀ ਤੁਹਾਡੀ RPM। ਹੁਣ ਜਦੋਂ ਤੁਸੀਂ ਸਪੋਜ਼ ਤੁਸੀਂ ਪਹਿਲਾਂ ਤੁਸੀਂ ਕਲੱਚ ਦੱਬਿਆ, ਕਲੱਚ ਦੱਬ ਕੇ ਪਹਿਲਾ ਗੇਅਰ ਪਾਇਆ ਬੰਦੇ ਨੇ, ਠੀਕ ਹੈ, ਪਹਿਲਾ ਗੇਅਰ ਪਾਇਆ, ਉਸ ਤੋਂ ਬਾਅਦ ਤੁਸੀਂ ਕਲੱਚ ਛੱਡ ਦੇਣਾ। ਜਿਹੜਾ ਕਲੱਚ ਹੈ ਬਸ ਕੱਲਾ ਪਹਿਲੇ ਗੇਅਰ ਵੇਲੇ ਯੂਜ਼ ਕਰਨਾ ਹੈ, ਉਸ ਤੋਂ ਬਾਅਦ ਤੁਹਾਨੂੰ ਕਲੱਚ ਦੱਬਣ ਦੀ ਕੋਈ ਲੋੜ ਨਹੀਂ ਹੈਗੀ। ਤੁਹਾਨੂੰ ਦਿਖਾ ਦੇਣੀ ਚੀਜ਼ ਆ ਕਿ ਆਹ ਕਲੱਚ ਹੈ ਬਈ, ਆਹ ਬ੍ਰੇਕ ਆ ਗਿਆ, ਆਹ ਰੇਸ ਆ ਗਈ, ਠੀਕ ਹੈ। ਸੋਨੇ ਕੱਲਾ ਕਲੱਚ ਜਿਹੜਾ ਯੂਜ਼ ਕਰਨਾ ਹੈ ਫਸਟ ਗੇਅਰ ਵੇਲੇ ਯੂਜ਼ ਕਰਨਾ। ਜਦੋਂ ਫਸਟ ਗੇਅਰ ਵੇਲੇ ਯੂਜ਼ ਕਰੋਗੇ ਤਾਂ ਥੋੜ੍ਹੀ ਜਿਹੀ ਰੇਸ ਦੱਬੋਗੇ, ਠੀਕ ਹੈ। ਰੇਸ ਦੱਬ ਕੇ ਉਸ ਤੋਂ ਬਾਅਦ ਸੋਨੇ RPM ਵੱਲ ਧਿਆਨ ਰੱਖਣਾ। ਜੋ ਨਵੇਂ ਬਾਈ ਨੇ ਨਾ ਉਹ ਉਹਨਾਂ ਨੂੰ ਐਂ ਹੁੰਦਾ ਬਸ ਵੀ ਕਲੱਚ ਛੱਡ ਕੇ ਇੱਕਦਮ ਗੇਅਰ ਪੈ ਜੂ, ਇੱਕਦਮ ਗੇਅਰ ਨਹੀਂ ਪੈਂਦਾ ਵੀਰੇ। ਮੈਂ ਵੀ ਜਦੋਂ ਸ਼ੁਰੂ ਤੋਂ ਸਿੱਖਿਆ ਸੀ ਇੰਟਰਸੈਕਸ਼ਨਾਂ 'ਤੇ, ਉੱਥੇ ਟਰੱਕ ਖੜ੍ਹ ਜਾਂਦਾ ਹੁੰਦਾ ਸੀ, ਮੈਂ ਰੇਸ ਦੱਬੀ ਰੱਖਦਾ, ਠੀਕ ਹੈ। ਰੇਸ ਨਹੀਂ ਜ਼ਿਆਦਾ ਦੇਣੀ ਹੈਗੀ ਬਸ ਯਾਰ, ਆਪਣੇ ਰੇਸ ਦਾ ਧਿਆਨ ਰੱਖਣਾ। ਜਿਹੜਾ ਤੁਹਾਡਾ RPM ਹੈ ਉਹ ਹੋਣਾ ਚਾਹੀਦਾ ਤੁਹਾਡਾ 1000 ਤੋਂ 1300 ਦੇ ਵਿੱਚ ਹੋਣਾ ਚਾਹੀਦਾ। ਤੇ ਦੇਖੋ ਆਹ ਸਪਲਿਟ ਹੁੰਦੇ ਨੇ, ਠੀਕ ਹੈ ਆਪਣੇ। ਜਦੋਂ ਪਹਿਲੇ ਗੇਅਰ ਪੈ ਗਿਆ, ਠੀਕ ਹੈ, ਫਿਰ ਦੂਜਾ ਗੇਅਰ ਪੈ ਗਿਆ, ਫਿਰ ਤੀਜਾ, ਤੁਹਾਨੂੰ ਦਿਖਾਈ ਦੇਣਾ ਇੱਕ ਮਿੰਟ, ਪਹਿਲਾ ਫਿਰ ਦੂਜਾ ਪੈ ਗਿਆ, ਠੀਕ ਹੈ, ਤੀਜਾ ਪੈ ਗਿਆ, ਚੌਥਾ। ਨੋਰਮਲ ਨਹੀਂ, ਬਸ ਆਹ ਵਿਚਕਾਰ ਨਿਊਟਰਲ ਆ ਗਿਆ, ਠੀਕ ਹੈ। ਰਿਵਰਸ ਕਰਨਾ ਤਾਂ ਬਸ ਇਹਨੂੰ ਇੱਦਾਂ ਹੈਂਡਲ ਫੜੋ, ਇੱਦਾਂ ਬਿਲਕੁਲ ਇੱਥੇ ਲਿਆਓ ਸਾਈਡ 'ਤੇ, ਆਹ ਰਿਵਰਸ, ਇੱਥੇ ਰਿਵਰਸ ਹੋ ਗਿਆ, ਠੀਕ ਹੈ, ਕਿਉਂਕਿ ਕਲੱਚ ਦੱਬ ਕੇ ਪਊਗਾ ਹਜੇ, ਠੀਕ ਹੈ, ਸਟਾਰਟ ਨਹੀਂ ਕੀਤਾ ਆਪਣੇ ਤਾਂ ਕਰਕੇ। ਤੇ ਜਿਹੜੇ ਪਹਿਲੇ 4 ਗੇਅਰ ਨੇ ਆਪਾਂ ਨੇ ਉਹ ਪਾ ਲਏ ਵੀਰੇ ਆਪਾਂ ਨੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਿਹੜੀ ਸਪਲਿਟ ਹੁੰਦੀ ਹੈ ਇਹਨੂੰ ਉੱਪਰ ਕਰ ਦੇਣਾ, ਉੱਪਰ ਕਰਤਾ ਇਹਨੂੰ। ਉਸ ਤੋਂ ਬਾਅਦ ਸੁਣਨੇ ਨੋਰਮਲ ਜਿੱਥੇ ਆਪਣਾ ਪਹਿਲਾ ਗੇਅਰ ਪਿਆ ਸੀ ਉੱਥੇ ਸੁਣਨੇ ਲਿਆਣਾ, ਉੱਥੇ ਫਿਰ ਸੁਣਨੇ 5ਵਾਂ ਗੇਅਰ ਪਾ ਦੇਣਾ, ਠੀਕ ਹੈ। 5ਵਾਂ ਗੇਅਰ ਪਾਉਣ ਤੋਂ ਬਾਅਦ ਦੇਖੋ ਹਮੇਸ਼ਾ ਜਦੋਂ ਆਪਾਂ ਗੇਅਰ ਚੇਂਜ ਕਰਦੇ, ਠੀਕ ਹੈ, ਗੇਅਰ ਚੇਂਜ ਕਰਨ ਜਦੋਂ ਗੇਅਰ ਸੁਣਨੇ ਚੇਂਜ ਕਰਨ ਨੈਕਸਟ ਗੇਅਰ ਜਾਣਾ, ਬਸ ਥੋੜ੍ਹੀ ਰੇਸ ਛੱਡਣੀ ਹੈ, ਥੋੜ੍ਹੀ ਰੇਸ ਦੱਬ ਕੇ ਛੱਡਣੀ ਹੈ। ਜੇ ਹੁਣ 5ਵਾਂ ਗੇਅਰ ਪਾ ਲਿਆ, ਠੀਕ ਹੈ, ਹੁਣ 5ਵੇਂ ਗੇਅਰ ਤੋਂ ਬਾਅਦ ਉਹਨੇ ਹਾਈ ਕਰਨਾ 5ਵਾਂ, ਤੁਸੀਂ ਸਿੱਧਾ ਹਾਈ ਕਰ ਦਿਓ, ਠੀਕ ਹੈ, ਸਿੱਧਾ ਹਾਈ ਕਰ ਦਿਓ। ਉਸ ਤੋਂ ਬਾਅਦ ਥੋੜ੍ਹਾ ਪੈਰ ਚੱਕ ਕੇ ਥੋੜ੍ਹੀ ਰੇਸ ਦੀ ਦੱਬ ਦਿਓ ਬਸ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ 5ਵੇਂ ਤੋਂ ਬਾਅਦ ਪੈਂਦਾ ਆਪਣਾ 6ਵਾਂ ਗੇਅਰ। ਜਿਹੜਾ 6ਵਾਂ ਗੇਅਰ ਪਊਗਾ ਉਹ ਸਿੱਧਾ ਹਾਈ ਨਹੀਂ ਪਊਗਾ ਵੀਰੇ। ਸੋ ਤੁਹਾਨੂੰ ਸਵਿੱਚ ਨੂੰ ਇਹਨੂੰ ਪਿੱਛੇ ਕਰਨਾ ਪਊਗਾ, ਇਹਨੂੰ ਪਿੱਛੇ ਕਰਨ ਸਾਰ ਪੈਰ ਚੱਕ ਕੇ, ਠੀਕ ਹੈ, ਤੁਹਾਨੂੰ ਪਿੱਛੇ ਨੂੰ ਕਰ ਦੇਣਾ, ਠੀਕ ਹੈ। 6ਵਾਂ ਗੇਅਰ ਪੈ ਗਿਆ, 6ਵਾਂ ਗੇਅਰ ਪੈ ਗਿਆ। ਇੱਦਾਂ ਫਿਰ ਤੁਸੀਂ ਫਿਰ ਰੇਸ ਦੱਬੋਗੇ ਪੈਰ ਚੱਕ ਕੇ। ਉਸ ਤੋਂ ਬਾਅਦ ਇਹਨੂੰ ਕਰੋਗੇ ਹਾਈ ਸਵਿੱਚ ਨੂੰ ਅੱਗੇ, 6ਵਾਂ ਹਾਈ ਹੋ ਗਿਆ, ਠੀਕ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਪਾਉਣਾ 7ਵਾਂ ਲੋ, ਸਵਿੱਚ ਨੂੰ ਪਿੱਛੇ ਕਰਿਆ ਅਤੇ ਦੱਬੀ ਪੈਰ ਚੱਕਿਆ, ਚਲੋ ਠੀਕ ਹੈ, 7ਵਾਂ ਹਾਈ ਹੋ ਜਾਊਗਾ, ਠੀਕ ਹੈ। ਇੱਦਾਂ ਸਾਰੇ ਗੇਅਰ ਪੈ ਜਾਂਦੇ ਨੇ। ਬਸ ਐਂ ਵੀ ਤੁਸੀਂ ਜੇ ਪਹਿਲੇ 4 ਗੇਅਰਾਂ ਦੇ ਵੱਲ ਧਿਆਨ ਦੇ ਦਿਓ ਅਤੇ ਬਾਕੀ ਦੇ ਗੇਅਰ ਇੱਦਾਂ ਹੁੰਦੇ ਨੇ, ਕੋਈ ਐਡੀ ਉਹ ਗੱਲ ਨਹੀਂ ਹੈਗੀ। ਬਾਕੀ ਬਈ ਯਾਰ ਹੈ ਨਾ ਆਪਣਾ RPM ਬਹੁਤ ਜ਼ਰੂਰੀ ਹੈ ਵੀਰੇ। RPM ਦਾ ਧਿਆਨ ਰੱਖਿਓ। ਹੁਣ ਆਪਾਂ ਨੂੰ ਕੀ ਹੁੰਦਾ ਬਈ ਹੈ ਨਾ, ਰੇਸ ਦੱਬੀ ਜਾਂਦੇ। ਹੁਣ ਇਹ ਟਰੱਕ ਇੱਦਾਂ ਨਹੀਂ ਹੈਗੀ ਜਿਵੇਂ ਹੁਣ ਆਟੋ ਵਾਲੇ ਹੁੰਦੇ ਨੇ। ਆਟੋ ਵਾਲੇ ਕੀ ਹੁੰਦੇ ਨੇ ਆਪਣੇ
ਜੇ ਹੁਣ ਟਰੱਕ ਆਪਾਂ ਚੱਲਦੇ ਹਾਂ ਕਿਸੇ ਇੰਟਰਸੈਕਸ਼ਨ 'ਤੇ ਖੜੇ ਆਪਾਂ ਚੱਲਦੇ ਹਾਂ, ਠੀਕ ਹੈ, ਆਪਾਂ ਰੇਸ 'ਤੇ ਪੈਰ ਦੱਬੀ ਰੱਖਦੇ ਹਾਂ, ਉਹ ਹੌਲੀ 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 ਕਰਦਾ ਰੇਸ ਫੜ ਲੈਂਦਾ, ਠੀਕ ਹੈ, ਟਰੱਕ। ਬਟ ਇਹ 'ਚ ਕੀ ਹੁੰਦਾ, ਇਹਦੇ ਵਿੱਚ ਇੱਦਾਂ ਨਹੀਂ ਹੁੰਦਾ, ਇਹਦੇ ਵਿੱਚ ਤੁਹਾਨੂੰ 4 ਗੇਅਰ, ਤੁਹਾਨੂੰ ਪੇਸ਼ੈਂਸ ਰੱਖਣਾ ਪਊਗਾ, ਠੀਕ ਹੈ। 4 ਗੇਅਰ ਪਾਏ ਆਰਾਮ ਨਾਲ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਟਰੱਕ ਨੂੰ RPM ਫੜਨ ਦਿਓ, ਠੀਕ ਹੈ। ਜਦੋਂ RPM ਚੱਕੂਗਾ, ਠੀਕ ਹੈ, ਅੱਗੇ ਜਾ ਕੇ ਫੇਰ ਗੇਅਰ ਚੇਂਜ ਕਰੋ, ਕਾਹਲੀ ਨਾ ਕਰੋ ਬਸ ਯਾਰ, ਹੈ ਨਾ। ਤੇ ਸੋ ਵੀਰੇ ਆਹ ਆਪਣਾ ਬਲੌਗ ਸੀ, ਠੀਕ ਹੈ, ਇੰਨਾ ਕੁ ਅੱਜ ਦਾ ਆਪਣਾ ਹੈਗਾ ਸੀ। ਅਜੇ ਅੱਜ ਆਪਾਂ ਵਿਹਲੇ ਬੈਠੇ ਸੀ ਯਾਰ। ਤੇ ਜੇ ਕਿਸੇ ਬਾਈ ਨੂੰ ਹੈ ਨਾ ਜੀ, ਕਿਸੇ ਕੋਲ ਲਾਇਸੈਂਸ ਹੈਗਾ ਜੀ, ਕਿਸੇ ਨੂੰ ਬਾਈ ਨੂੰ ਨਾ ਕੰਮ ਦਾ ਵੀ ਚਾਹੀਦਾ ਤਾਂ ਵੀ ਦੱਸ ਦਿਓ ਵੀਰੇ। ਇੱਥੇ ਆਪਾਂ ਕੌਨਵੇ 'ਚ ਕੰਮ ਕਰਦੇ ਪਏ ਆ, ਰੈਫਰੈਂਸ ਦੇ ਦਾਂਗੇ ਨਾ ਕਿਸੇ ਦਾ, ਚੱਲ ਬਾਈ ਦਾ ਨਾ ਆਪਣਾ ਹੋ ਜਾਊਗਾ। ਹੁਣ ਇਹ ਦੇਖੋ ਗੋਰਿਆਂ ਦੀ ਕੰਪਨੀ 'ਚ ਆਪਾਂ ਬੈਠੇ, ਆਪਾਂ ਆਏ ਸੀ 6 ਵਜੇ ਬਰੋ, 6 ਵਜੇ ਆਏ ਸੀ, ਦੇਖ ਲਓ ਹੁਣ 8 ਵੱਜ ਗਏ, ਠੀਕ ਹੈ। ਆਰਾਮ ਨਾਲ ਫਰੀ ਬੈਠੇ ਹਾਂ। ਅੱਜ ਇੱਕ ਲੋਡ ਦੇਣਗੇ ਮੇਰੇ ਹਿਸਾਬ ਨਾਲ, ਲੋਡ ਦੇਣਗੇ ਪਤਾ ਨਹੀਂ ਨਾ, ਇੱਕ ਲੋਡ ਤਾਂ ਹੁੰਦੀ ਘੱਟੋ ਘੱਟ, ਠੀਕ ਹੈ। ਇੱਕ ਲੋਡ ਲਾ ਕੇ 10 ਕੁ ਵਜੇ ਆਪਾਂ ਉਹ ਆ ਕੇ ਫਰੀ ਹੋ ਜਾਣਾ, 3 ਵਜੇ ਪੰਚ ਆਊਟ ਕਰ ਦੇਣਾ। ਇੱਦਾਂ ਨਹੀਂ ਹੈਗਾ ਹੁਣ ਜਿਵੇਂ ਦੇਸੀ ਆਪਣੇ ਹੁੰਦੇ ਨੇ, ਸਾਰਾ ਦਿਨ ਭਜਾਈ ਜਾਂਦੇ ਨੇ ਬੰਦੇ ਨੂੰ, ਠੀਕ ਹੈ। ਸੋ ਜੇ ਕੰਮ ਕਰਨਾ ਮੇਰੇ ਹਿਸਾਬ ਨਾਲ ਜੇ ਸ਼ੁਰੂ ਸਟਾਰਟ ਕਰਨਾ ਬੰਦੇ ਨਾ ਗੋਰਿਆਂ ਠੀਕ ਕਰੇ ਯਾਰ, ਸਹੀ ਰਹਿੰਦਾ ਕੰਮ। ਨਾ ਤਾਂ ਤੁਹਾਨੂੰ ਐਂ ਜ਼ਿਆਦਾ ਦਿੱਕਤ ਪਾਉਂਦੇ ਹੈਗੇ, ਨਾਲੇ ਟਰੱਕ ਵੀ ਇਹਨਾਂ ਦੇ ਸਹੀ ਹੁੰਦੇ ਨੇ। ਆਪਣੇ ਦੇਸੀ ਨੂੰ ਤਾਂ ਐਂ ਹੁੰਦਾ ਵੀ ਸਕੇਲ ਟਪਾ ਦਿਓ, ਇਹਨਾਂ ਦਾ ਰੂਲ ਹੈ ਵੀ ਜੇ ਸਕੇਲ ਆਉਂਦਾ ਤੁਸੀਂ ਜਾਓ, ਠੀਕ ਹੈ, ਤੁਹਾਨੂੰ ਸਿੱਖਣ ਨੂੰ ਕੁਛ ਮਿਲੂਗਾ। ਆਪਣੇ ਤਾਂ ਡਰਾ ਦਿੰਦੇ ਨੇ ਵੀ ਭੈਣ ਯਾਰ, ਕਹਿੰਦੇ ਵੀ ਯਾਰ ਸਕੇਲ ਟਪਾ ਦਿਓ, ਠੀਕ ਹੈ, ਸਕਿਪ ਕਰ ਦਿਆ ਕਰੋ। ਚਲੋ ਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਦੁਬਾਰੇ ਫਿਰ। ਚਲੋ ਜੀ ਅਗਲੇ ਬਲੌਗ 'ਚ ਮਿਲਦੇ ਹਾਂ, ਠੀਕ ਹੈ। ਦੱਸਿਓ ਫਿਰ ਕਮੈਂਟਾਂ 'ਚ ਕਿੱਦਾਂ ਲੱਗਿਆ, ਤੇ ਜੋ ਕੁਛ ਚੇਂਜ ਕਰਨਾ ਆਪਾਂ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ ਯਾਰ, ਹੈ ਨਾ।